अगर आपने हमारे चैनल फोकस 24 टीवी को सब्सक्राइब नहीं किया तो प्लीज बेल आइकॉन को दबाएं और हमारे चैनल को लाइक एंड शेयर करें। बिल्कुल जी, आपां नूं सारयां नूं पता है कि कोरोना दे केस जिहड़े हैगे ने पूरे पंजाब च ही वध रहे हैं। अमृतसर दे विच बाकी नाल दे जिन्हां दे बनिस्पत जिहड़ी रफ्तार सी केस वधन दी उह थोड़ी घट सीगी, और साढ़े 25 और 30 तो केस वधने शुरू होए है, और कल साढ़े मैक्सिमम केस असी भी देख रहे सी भी केस रफ्तार ना वध रहे है, 178 केस साढ़े कल आए है। नो डाउट साड़ी सैंपलिंग भी उस हिसाब नाल वधी है, तो उहदे करके साढ़े जिहड़े केस वधे हैगे, और पॉजिटिविटी जिहड़ी है अजे विद इन लिमिट है, कि पॉजिटिविटी इन्नी ज़्यादा नहीं है केसां, बिकॉज असी उन्ने तेज़ी नाल सैंपल भी वधा रहे हैं। लेकिन हुण स्टेज ये है कि साढ़े पेशेंट्स ऑक्सीजन ते ICU दे पेशेंट्स की गिनती वध रही है, और नंबर ऑफ डैथ्स भी जिहड़ियां वध रही ने, क्योंकि पीक ते सिचुएशन उधर वालों जा रही हैगी है। सो हुण टाइम ये है कि असी जिन्ने प्रकोशनज वध तो वध लै सकते हैं और उन्हां प्रकोशनज नूं लईए, और लोकां दे कामकाज दे नाल जिन्ना क बैलेंस बना के चलिया जा सकता है, सख्ताई भी होवे, लोकां दे कामकार भी चलन, जिंदगी दी रफ्तार भी ना रुके, लेकिन उहदे नाल नाल जो साडी रिस्पोंसिबिलिटी है कि जिहड़ी ये कोविड दी बीमारी है कि इहदे नाल साडे जिहड़े परिवारां दी जां लोकां दी जानां जा रही हैं उहनां नूं भी बचाउणा साडा फर्ज़ है। उहदे तहत जिहड़े भी लोड़ अनुसार सख्त फैसले हैगे आ उह असीं लै रहे हैगे आ। साडा पहला फैसला भी लोकां वल्लों जरूर उहनूं तकलीफ महसूस कीती गई है, पर उही गल है कि सानूं जिहड़ा है एक बन्ने इस बीमारी तो बचना है, और दूजा जिहड़ा है असीं अपने कामकाज भी चलाउणे है। इस करके पहला फैसला जिहदे च असीं जिहड़े 72 घंटे पहलां टैसट जां वैक्सीनेशन की गल कीती सीगी उहनूं असीं कीता हैगा लागू। हुण बाकी ज़िलों वांग अमृतसर च भी, क्योंकि कई थावां ते लेट नाइट पार्टीज़ दा देखिया प्रचलन है, खास करके यंगस्टर्स दे विच लेट नाइट पार्टी जिहड़ियां चलदियां रहिंदियां, और उत्थे कई वारी जिहड़ा है ज़्यादा कट होण करके इनडिसिप्लिन भी है, असीं उहनां नूं फोकस कर रहे हो रात नूं भी एक करफ्यू जिहड़ा है इंपोज़ कर दिता है, ताकि रात दियां एक्टिविटीज़ जिहड़ियां पार्टीज़ वगैरह ने इहनां दे उत्ते भी जिहड़ी है उह रोक लगे। लेकिन इहदे नाल नाल रात नूं जिहड़े ट्रैवलरस हैगे आ, कोई एयरपोर्ट तों उतर के घरां नूं जा रहा है, कोई बस स्टैंड तो घर नूं जा रहा है, कोई रेलवे स्टेशन तो घर नूं जा रहा है, किसी ने रात नूं अपनी फैक्टरी दी जिहड़ी है लेबर दी शिफ्ट ते जाना है, स्पेसिफिकली उन्हां चीज़ां वास्ते अंदर इहदे छूट दित्ती गई है। कोई मेडिकल एमरजेंसी है, जरूरी सेवावां है, सवेरे तड़के जे दोधी ने दुध देन जाना है, तो फलसफे जिहड़े एसेंशियल कमोडिटीज़ दा जे काम हैगे ने उहनां दे उत्ते असीं उहनां नूं जिहड़ा है कि उह चलदे रहिण, लेकिन 11 तों 5 जिहड़ा है नाइट करफ्यू दे विच बाकी सारियां चीज़ां दे उत्ते रोक लग जाएगी। पंजाब दे मुख्यमंत्री ने 9 तों 5 टाइम दित्ता कि अमृतसर विच टाइमिंग 11 तों 5। साडे कोल जी अजे जो मानयोग मुख्यमंत्री साहब दी दस रहे ने प्रेस कॉन्फ्रेंस हुई है, उहनां वल्लों जे कोई ऐलान है साडे कोल उहदे बारे रिटन च जदों आ जांदी है कोई, जे अमृतसर दे मुतलका कोई तरमीम या कोई इहो जिहे सरकार दे ऑर्डरस होणगे असी अपने ऑर्डरस नूं उहदे मुताबक फिर अमेंड करांगे। हाल दी घड़ी जिहड़े साडे ऑर्डरस इस वेले लागू ने उह 11 तों लै के सवेरे 5 बजे तक ने। ਸਰ ਜਿਹੜੇ ਡੋਮੈਸਟਿਕ ਫਲਾਈਟ ਤੋਂ ਬਾਹਰੋਂ ਆ ਰਹੇ ਨੇ ਉਹਨਾਂ ਲਈ ਕੋਈ ਖਾਸ ਕੁਝ ਬਣਾਇਆ ਗਿਆ ਨਵਾਂ ਰੂਲ ਕੋਈ ਨਹੀਂ? ਉਹਨਾਂ ਲਈ ਸਾਡੇ ਪਹਿਲਾਂ ਹੀ ਰੂਲਸ ਜਿਹੜੇ ਹੈਗੇ ਨੇ ਜੀ, ਉੱਥੇ ਉਹਨਾਂ ਦੇ ਟੈਸਟਿੰਗ ਦੇ ਸੈਂਪਲਸ ਲੈ ਕੇ ਔਰ ਸੈਂਪਲਸ ਟੈਸਟ ਕਰ ਰਹੇ ਨੇ, ਖਾਸ ਕਰਕੇ ਜਿਹੜੀਆਂ ਯੂਰੋਪੀਅਨ ਔਰ ਇੱਧਰੋਂ ਫਲਾਈਟਸ ਆ ਰਹੀਆਂ ਹੈਗੀਆਂ ਨੇ ਉਹ ਪਹਿਲਾਂ ਹੀ ਆਲਰੇਡੀ SOP ਹੈਗਾ ਉਹਦੇ 'ਤੇ, ਆਲਰੇਡੀ ਏਅਰਪੋਰਟ ਦੇ ਉੱਤੇ ਕੰਮ ਜਾਰੀ ਹੈ। ਜੀ ਸਰ, 11 ਵਜੇ ਤੁਸੀਂ ਕਰਫਿਊ ਇੰਪੋਜ਼ ਕੀਤਾ, ਉਸ ਤੋਂ ਪਹਿਲਾਂ ਜਿਹੜੇ ਢਾਬੇ ਨੇ ਦੁਕਾਨਾਂ ਨੇ ਉਹਨਾਂ ਦਾ ਬੰਦ ਕਰਨ ਦਾ ਸਮਾਂ ਕੀ ਹੋਇਆ ਸਰ? ਉਹ ਜੋ ਨੋਰਮਲ ਦਾ 11 ਤੋਂ ਬਾਅਦ 'ਚ ਨਹੀਂ ਚਲਾ ਸਕੇਗਾ ਜੀ ਕੋਈ, ਬਾਕੀ ਨੋਰਮਲੀ ਜਿਹੜਾ ਹੈ ਕਈ ਵਾਰੀ ਹੁੰਦਾ ਵੀ 11 ਤੋਂ 5 ਦਾ ਕੀ ਫਾਇਦਾ ਹੈ? ਦੇਖੋ 11 ਤੋਂ 5 ਦਾ ਜਿਹੜਾ ਹੈ ਜਿੰਨਾ ਟਾਈਮ ਅਸੀਂ ਅਰਲੀ ਕਰਦੇ ਹਾਂ ਉਹਦਾ ਡਾਇਰੈਕਟ ਇਫੈਕਟ ਤੁਹਾਡੇ ਕੰਮਾਂਕਾਰਾਂ 'ਤੇ ਪੈਂਦਾ ਹੈ। 11 ਵਜੇ ਦਾ ਹੈ ਕਿ 11 ਵਜੇ ਤੋਂ ਬਾਅਦ ਜਿਹੜੀਆਂ ਨੋਰਮਲ ਜਿਹੜੀਆਂ ਬਿਨਾਂ ਜ਼ਰੂਰਤ ਤੋਂ ਜਿਹੜੀਆਂ ਕੋਈ ਲੇਟ ਨਾਈਟ ਪਾਰਟੀ ਚੱਲ ਰਹੀਆਂ ਉੱਥੇ ਗੈਦਰਿੰਗਸ ਵੱਡੀਆਂ ਹੋ ਰਹੀਆਂ ਨੇ ਉਹਨਾਂ ਨੂੰ ਜਿਹੜਾ ਹੈ ਆਪਾਂ ਰੋਕ ਲਾਈ ਹੈ, ਔਰ ਸਟੈਪ ਬਾਈ ਸਟੈਪ ਲੋੜ ਅਨੁਸਾਰ ਜਿੰਨੀ ਸਖਤੀ ਦੀ ਜਿੱਥੇ ਲੋੜ ਹੈ ਉਨੀ ਹੀ ਕਰ ਰਹੇ ਹਾਂ, ਤਾਂ ਕਿ ਲੋਕਾਂ ਨੂੰ ਵੀ ਤਕਲੀਫ ਨਾ ਮਹਿਸੂਸ ਹੋਵੇ ਔਰ ਲੋਕਾਂ ਦਾ ਜਿਹੜਾ ਰੁਜ਼ਗਾਰ ਹੈ ਕਿੱਤਾ ਹੈ ਉਹਦੇ 'ਤੇ ਵੀ ਅਸਰ ਨਾ ਪਏ। ਬਾਜ਼ਾਰਾਂ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੁੰਦਾ ਦਿਨ ਤੋਂ ਲੈ ਕੇ ਰਾਤ ਤੱਕ ਰਸ਼ ਹੁੰਦਾ, ਉਹਨਾਂ ਲਈ ਕੀ ਕਰੋਗੇ, ਕਿਸ ਤਰ੍ਹਾਂ ਉਹਨਾਂ ਨੂੰ? ਦੇਖੋ ਜੀ, ਤੁਸੀਂ ਸਾਰਿਆਂ ਨੇ ਪਿਛਲੇ ਸਾਲ ਦਾ ਦੌਰ ਦੇਖਿਆ ਕਰੋਨਾ ਦਾ, ਜਿਸ ਤਰ੍ਹਾਂ ਦੇ ਹਾਲਾਤ ਹੋਣਗੇ ਉਹਦੇ ਮੁਤਾਬਕ ਫੈਸਲਾ ਲਿਆ ਜਾਏਗਾ। ਜਿੰਨੇ ਅਸੀਂ ਸੁਚੇਤ ਹੋ ਕੇ ਆਪ ਬਚ ਕੇ ਚੱਲਾਂਗੇ ਜੀ, ਬਚੇ ਰਹਾਂਗੇ, ਮਾਸਕ ਪਾ ਲਾਂਗੇ, ਜੇ ਭੀੜ 'ਚ ਵੀ ਤੁਸੀਂ ਖੜ੍ਹੇ ਆ ਜੇ ਮਾਸਕ
ਭੀੜ 'ਚ ਦੂਸਰੇ ਨੇ ਵੀ ਪਾਇਆ, ਤੁਸੀਂ ਵੀ ਪਾਇਆ ਅਤੇ ਬਚਾਇਆ। ਜੇ ਅਸੀਂ ਮਾਸਕ ਤੋਂ ਬਿਨਾਂ ਫੇਰੇ ਤੋਰੇ ਜਾਰੀ ਰੱਖੇ ਤਾਂ ਫਿਰ ਆਪਾਂ ਨੂੰ ਇਹਦੇ ਤੋਂ ਵੀ ਸਖਤੀ ਵਾਸਤੇ ਤਿਆਰ ਰਹਿਣਾ ਪਏਗਾ। ਅਦਰਵਾਈਜ਼ ਆਪਾਂ ਨੂੰ ਇੱਕ ਚੀਜ਼ ਸਮਝ ਲਈਏ, ਬਾਜ਼ਾਰਾਂ 'ਚ ਵੀ ਮਾਸਕ ਪਾਉਣਾ ਪਏਗਾ, ਦੁਕਾਨਦਾਰ ਨੂੰ ਆਪਣੇ ਮੂੰਹ 'ਤੇ ਮਾਸਕ ਰੱਖਣਾ ਪੈਣਾ ਹੈ, ਜਿਹੜਾ ਗਾਹਕ ਆ ਰਿਹਾ ਹੈ ਉਹਨੂੰ ਵੀ ਦੱਸਣਾ ਪੈਣਾ ਵੀ ਆਪਣੇ ਮੂੰਹ 'ਤੇ ਮਾਸਕ ਰੱਖੋ ਜਿਹੜਾ। ਔਰ ਜਿਹੜੀਆਂ ਗੈਦਰਿੰਗਸ ਹੈਗੀਆਂ ਨੇ, ਅਨਪਲੈਨਡ ਗੈਦਰਿੰਗਸ ਦੇ ਵਿੱਚ ਕਿਸੇ ਵੇਲੇ ਪੋਸੀਬਲ ਨਹੀਂ ਹੈ, ਲੇਕਿਨ ਜੇ ਤੁਸੀਂ ਕੋਈ ਵਿਆਹ ਸ਼ਾਦੀਆਂ ਪਲੈਨ ਕਰ ਰਹੇ ਹੈ, ਪਹਿਲੀ ਗੱਲ ਹੈ ਹੀ ਉੱਥੇ ਲਿਮਿਟ ਜਿਹੜੀ ਅੰਦਰੂਨੀ 100 ਦੀ ਹੈ, ਬਾਹਰ 200 ਦੀ ਹੈ। ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਪਹਿਲਾਂ ਦੱਸੋ ਵੀ ਕੋਵਿਡ ਟੈਸਟ ਜਿੱਥੋਂ ਮਰਜ਼ੀ ਤੁਸੀਂ ਟੈਸਟ ਰੈਡ ਦਾ ਕਰ ਲੈਂਦੇ ਹੈ, RT-PCR ਦੀ 12 ਘੰਟੇ 'ਚ ਰਿਪੋਰਟ ਆ ਜਾਂਦੀ ਹੈ। ਜੇ ਤੁਸੀਂ ਆਪਣਾ ਸੇਫ ਹੈਗੇ ਹਾਂ ਤਾਂ ਜੀ ਸਦਕੇ ਵਿਆਹ ਦਾ ਸਮਾਗਮ ਕਰੋ, ਕੋਈ ਪ੍ਰੋਬਲਮ ਨਹੀਂ ਹੈ। ਸਰ ਇੱਕ ਤੁਹਾਡੇ ਵੱਲੋਂ ਆਦੇਸ਼ ਜਾਰੀ ਕੀਤੇ ਗਏ ਸੀ ਵੀ ਕਿਤੇ ਵੀ ਕਿਸੇ ਨੇ ਆਉਣਾ ਤਾਂ ਆਪਣੀ ਕੋਵਿਡ ਦੀ ਰਿਪੋਰਟ ਨਾਲ ਲੈ ਕੇ ਆਏ। ਜਿਹੜੀ ਰਿਪੋਰਟ ਆ, ਦੇਖੋ ਜੀ, ਜਿਹੜੀ ਵੀ ਰਿਪੋਰਟ ਹੈਗੀ ਹੈ, ਚਾਹੇ ਉਹ ਵੈਕਸੀਨੇਸ਼ਨ ਦੀ ਹੈ, ਕੁਛ ਇਸ ਤਰ੍ਹਾਂ ਕਾਗਜ਼ ਦੇ ਰੂਪ 'ਚ ਹਰ ਰਿਕਾਰਡ ਮਿਲਦਾ ਜੀ ਉਹਦਾ, ਆਪਣੇ ਕੋਲ ਰੱਖਣ। ਜੇ ਉਹਨਾਂ ਨੂੰ ਹੈ ਕਿ ਵੀ ਅਸੀਂ ਟੈਸਟ ਕਰਾਇਆ ਹੈਗਾ ਤਾਂ ਆਪਣੇ ਕੋਲ ਰੱਖਣ 'ਚ ਕੀ ਹਰਜ਼ ਹੈ ਜੀ ਉਹਨਾਂ ਦਾ? ਔਰ ਅਸੀਂ ਤਾਂ ਔਰਗਨਾਈਜ਼ਰ ਨੂੰ ਪੁੱਛਣਾ ਸੀ, ਇਕੱਲੇ ਇਕੱਲੇ ਨੂੰ ਤਾਂ ਪੁੱਛਣਾ ਨਹੀਂ ਹੈ। ਜਿਹੜਾ ਹੋਸਟ ਹੈ ਉਹ ਹੀ ਸ਼ੁੱਡ ਬੀ ਰਿਸਪੋਂਸੀਬਲ ਇਨਫ। ਰਿਪੋਰਟ ਕਦੋਂ ਤੱਕ ਵੈਲਿਡ ਹੋਏਗੀ? ਰਿਪੋਰਟ ਚਾਹੀਦੀ ਆ। ਜੇ ਉਹ ਸੇਮ ਆਦਮੀ ਅਗਲੇ 2 ਦਿਨਾਂ ਬਾਅਦ ਫਿਰ ਉਹਨੂੰ ਫੰਕਸ਼ਨ ਆਉਂਦਾ, ਫਿਰ ਉਹ ਕੀ ਕਰੇਗਾ? ਵੈਲਿਡ ਕਦੋਂ ਤੱਕ ਰਹੇਗੀ ਜੀ? 72 ਘੰਟੇ ਹੁੰਦੇ ਨੇ ਜੀ। ਮੰਨ ਲਓ 2 ਦਿਨਾਂ ਬਾਅਦ ਫਿਰ ਉਹ ਫੰਕਸ਼ਨ ਕਿਤੇ ਜਾਂਦਾ ਹੈ, 72 ਘੰਟੇ ਹੁੰਦੇ ਨੇ ਜੀ। ਸਰ ਜਿਵੇਂ ਪੁਲਿਸ ਨੇ ਸਰ ਕਿਹਾ ਗਿਆ ਸੀਗਾ ਇਸ ਵੇਲੇ ਤਾਂ ਜੁਰਮਾਨਾ ਨਹੀਂ ਲਗਾਇਆ ਗਿਆ ਜੀ, ਲਗਾਇਆ ਜਾ ਰਿਹਾ, ਅਤੇ ਕਿਹਾ ਸਰ ਆਰਡਰ ਪ੍ਰੋਸੈਸ ਨਾਲ ਕਿਤੇ ਜਾਣਗੇ ਵੀ ਜਿਹੜੇ ਬੰਦੇ ਨਹੀਂ ਹਟ ਰਹੇ ਜਾਂ ਕੁਛ ਜਗ੍ਹਾ ਐਸੀਆਂ ਕੁਛ ਕੰਟੋਨਮੈਂਟ ਜ਼ੋਨ ਜਿੱਥੇ ਬਿਲਕੁਲ ਜੀ, ਹਰ ਚੀਜ਼ ਦਾ ਜੁਰਮਾਨਾ ਵੀ। ਔਰ ਕੋਵਿਡ ਦਾ ਅਸੀਂ ਮੈਂ ਅੱਗੇ ਕਿਹਾ ਜੀ, ਸਖਤੀ ਆਪਣੇ ਹੀ ਲੋਕਾਂ 'ਤੇ ਅਸੀਂ, ਬਲਕਿ ਬਿਲਕੁਲ ਮਨ ਨਹੀਂ ਹੁੰਦਾ ਕਿ ਤੁਸੀਂ ਫਾਈਨ ਜਾਂ ਪਰਚੇ ਵਾਲੀ ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ। ਇਹਦਾ ਪਰਪਸ ਇਹ ਹੁੰਦਾ ਕਿ ਜੇ ਕੋਈ ਆਪਾਂ ਸਮਾਜ 'ਚ ਰਹਿ ਰਹੇ ਹਾਂ, ਕੋਈ ਬੰਦਾ ਚੇਤਾਵਨੀ ਹੈ, ਸਲਾਹ ਹੈ, ਇਹ ਵਾਰੀ ਵਾਰੀ ਚੀਜ਼ਾਂ ਕਹਿਣ ਵਾਲੀਆਂ ਹੁੰਦੀਆਂ। ਜੇ ਕੋਈ ਲੋਕ ਸਲਾਹ ਮੰਨਣ ਵਾਲੇ ਨੇ, ਉਹ ਸਲਾਹ ਮੰਨ ਕੇ ਉਸ ਚੀਜ਼ ਦਾ ਪਰਹੇਜ਼ ਕਰਦੇ ਨੇ, ਕੁਛ ਲੋਕ ਹੈਗੇ ਨੇ ਉਹ ਸਲਾਹ ਵੀ ਨਹੀਂ ਮੰਨ ਰਹੇ, ਗਾਈਡੈਂਸ ਵੀ ਨਹੀਂ ਮੰਨ ਰਹੇ, ਲਿਖਤੀ ਹੁਕਮਾਂ ਦੀ ਵੀ ਪਰਵਾਹ ਨਹੀਂ ਕਰ ਰਹੇ। ਫਿਰ ਇਹੋ ਜਿਹੇ ਲੋਕਾਂ ਵਾਸਤੇ ਤਾਂ ਤੁਹਾਡੇ ਕੋਲ ਫਾਈਨ, ਪੈਨਲਟੀ ਅਤੇ FIR ਵਰਗੀਆਂ ਨੌਬਤਾਂ ਬਚਦੀਆਂ ਨੇ, ਅਤੇ ਉਹ ਜੋ ਲੋੜ ਪਏਗੀ ਤਾਂ ਫਿਰ ਉਹਨਾਂ ਦਾ ਵਰਤੋਂ ਕੀਤੀ ਜਾਏਗੀ। ਆਰਡਰ ਹੁੰਦਾ ਵੀ 72 ਘੰਟੇ ਕਿਸੇ ਫੰਕਸ਼ਨ ਜਾਣਾ, ਟੈਸਟ ਕਰਾਓ, ਜਿੰਨੇ ਵੀ ਅੰਮ੍ਰਿਤਸਰ ਧਾਰਮਿਕ ਸਥਾਨ ਉੱਥੇ ਇੰਨਾ ਕੁ ਜ਼ਿਆਦਾ ਰਸ਼ ਹੈ ਸਰ। ਦੇਖੋ ਜੀ, ਪਲੈਨਡ ਗੈਦਰਿੰਗ ਹੈ, ਅਸੀਂ ਤਾਂ ਸਾਰਿਆਂ ਨੂੰ ਭਾਵੇਂ ਕਿਤੇ ਧਾਰਮਿਕ ਸਥਾਨ 'ਤੇ ਹੈ, ਭਾਵੇਂ ਕੋਈ ਪੋਲੀਟੀਕਲ ਰੈਲੀ ਹੈ, ਸਾਰਿਆਂ ਨੂੰ ਸੁਚੇਤ ਕਰ ਰਹੇ ਹਾਂ। ਸਾਡਾ ਪਰਪਸ ਮੇਰੇ ਆਰਡਰ ਦਾ ਹੈ ਪਲੈਨਡ ਗੈਦਰਿੰਗ ਜਿੱਥੇ ਹੋ ਰਹੀਆਂ ਨੇ, ਜਦੋਂ ਤੁਸੀਂ ਇੱਕ ਕੋਵਿਡ ਦੇ ਸਮੇਂ ਦੇ ਦੌਰਾਨ ਕੋਈ ਸਮਾਗਮ ਰਚਨ ਦਾ ਪਲੈਨ ਬਣਾ ਰਹੇ ਹਾਂ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਇਹਨਾਂ ਪੈਂਡੈਮਿਕ ਦੇ ਹਾਲਾਤਾਂ 'ਚ ਅਸੀਂ ਇਹ ਪ੍ਰੋਗਰਾਮ ਬਣਾ ਰਹੇ ਹਾਂ। ਅਤੇ ਫਿਰ ਉਹਨਾਂ ਦੇ ਹਿੱਤ 'ਚ, ਜਿਨ੍ਹਾਂ ਨੂੰ ਬੁਲਾ ਰਹੇ ਉਹਨਾਂ ਦੇ ਹਿੱਤ 'ਚ ਇਹੀ ਚੀਜ਼ ਰਹਿ ਜਾਂਦੀ ਹੈ ਕਿ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਸਮਾਗਮ ਕਰੀਏ। ਅਦਰਵਾਈਜ਼ ਇਹਨਾਂ ਦਿਨਾਂ ਦੇ ਵਿੱਚ ਤਾਂ ਅਸੀਂ ਸਮਾਗਮ ਦਾ, ਆਪਾਂ ਨੂੰ ਪਤਾ ਜੋ ਬਿਮਾਰੀ ਦਾ ਜ਼ੋਰ ਹੈ, ਹਰ ਬੰਦਾ ਵੈਸੇ ਹੀ ਪਰਹੇਜ਼ ਕਰ ਰਿਹਾ, ਲੇਕਿਨ ਜੇ ਫਿਰ ਵੀ ਜ਼ਰੂਰੀ ਹੈ, ਅਸੀਂ ਉੱਥੇ ਰੋਕ ਨਹੀਂ ਲਾਈ ਜੀ। ਰੋਕ ਲਾਉਣਾ ਬੜਾ ਸੌਖਾ ਹੈ, ਅਸੀਂ ਅਲਾਓ ਕੀਤਾ ਹੈ, ਲੇਕਿਨ ਇੱਕ ਰਿਸਟ੍ਰਿਕਟਡ ਵੇ ਨਾਲ, ਇੱਕ ਡਿਸਿਪਲਿਨਡ ਵੇ ਦੇ ਨਾਲ। ਮੇਰੇ ਖਿਆਲ ਇਹ ਚੀਜ਼ ਫੋਲੋ ਆਪਾਂ ਨੂੰ ਸਮਝਣੀ ਚਾਹੀਦੀ ਹੈ ਕਿ ਆਪਾਂ ਪਹਿਲਾਂ ਸਖਤੀਆਂ ਵੀ ਦੇਖੀਆਂ ਜਦੋਂ ਬਿਲਕੁਲ ਹੀ ਸਭ ਕੁਝ ਬੰਦ ਹੋ ਗਿਆ, ਹੁਣ ਤਾਂ ਸਭ ਕੁਝ ਆਪਾਂ ਕਰ ਰਹੇ ਹਾਂ, ਲੇਕਿਨ ਇੱਕ ਰਿਸਟ੍ਰਿਕਟਡ ਵੇ ਦੇ ਨਾਲ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨੂੰ ਲਾਗੂ ਕਰੀਏ। ਅਜੀਤ ਸਾਹਿਬ, ਇੱਕ ਸੈਂਪਲ ਲੈ ਕੇ ਭੇਜੇ ਜਾਂਦੇ ਨੇ ਸਰ ਦਿੱਲੀ, ਜਿਨ੍ਹਾਂ ਦੀ ਰਿਪੋਰਟ ਨਹੀਂ ਆ ਰਹੀ ਜੀ, ਉਹਨਾਂ ਦਾ ਕਹਿਣਾ ਕਿ ਪੇਮੈਂਟ ਨਹੀਂ ਹੋ ਰਹੀ, ਇਸ ਨੂੰ ਲੈ ਕੇ ਸਰ ਤੁਸੀਂ ਦੇਖੋ ਜੀ, ਆਰਡਰ ਕਰੋਗੇ ਇਹਦੇ ਵਾਸਤੇ, ਇਹ ਡਿਸਟ੍ਰਿਕਟ ਲੈਵਲ ਇਸ਼ੂ ਨਹੀਂ ਹੈ, ਇਹ ਸਟੇਟ ਲੈਵਲ ਇਸ਼ੂ ਹੈ, ਕਿਉਂਕਿ ਦੂਸਰੀ ਸਟੇਟ ਦੇ ਵਿੱਚ ਸ਼ਾਇਦ ਪੂਨੇ ਹੈ, ਉੱਥੇ ਲੈਬ 'ਚ ਜਾ ਰਹੇ ਨੇ ਜੀ। ਅਸੀਂ ਆਲਰੇਡੀ ਸਿਵਲ ਸਰਜਨ ਸਾਹਿਬ ਨੂੰ, ਬਾਕੀ ਜ਼ਿਲ੍ਹਿਆਂ ਦੇ ਸੈਕਰੇਟਰੀ ਹੈਲਥ, ਉਹਨਾਂ ਦੇ ਧਿਆਨ 'ਚ ਵੀ ਹੈਲਥ ਡਿਪਾਰਟਮੈਂਟ ਆਲਰੇਡੀ ਇਸ ਇਸ਼ੂ ਤੋਂ ਵਾਕਫ ਹੈ, ਔਰ ਉਹ ਇਹਦੇ ਬਾਰੇ ਆਪਣੇ ਲੈਵਲ 'ਤੇ ਟੇਕਅਪ ਕਰ ਰਹੇ ਨੇ। ਇਹ ਸਟੇਟ ਪੱਧਰ ਦਾ ਇਸ਼ੂ ਹੈ, ਜ਼ਿਲ੍ਹਾ ਪੱਧਰ ਦਾ ਇਸ਼ੂ ਇਹ ਹੈ ਨਹੀਂ ਜੀ। ਠੀਕ, अगर आपने हमारे चैनल Focus24 TV को सब्सक्राइब नहीं किया तो प्लीज बेल आइकॉन को दबाएं और हमारे चैनल को लाइक एंड शेयर करें।